ਭਰੀ ਜਿਹੜੀ ਮਾਰਦੀ ਕੁੱਕੜ ਦੀ ਸੁਣਾ ਦੇ ਪਹਿਲਾਂ ਹੁਣ ਚੱਲ ਜਿਹੜਾ ਰਾਤ ਨੂੰ ਪਹਿਲਾਂ ਕੁੱਤੇ ਸ਼ੁਰੂ ਕਰਦੇ ਜਿਹੜਾ ਚੱਲ ਚੱਲ ਕੁੱਤਾ ਦਾ ਭੌਂ ਠੀਕ ਹੈ ਠੀਕ ਹੈ ਇਹ ਕੁੱਤੇ ਦੇ ਡੰਡਾ ਵੱਜਦਾ ਆ ਤੇ ਕੁੱਤੇ ਸੱਟ ਲੱਗਦੀ ਆ ਕੁੱਤਾ ਨਾ ਕੁੱਕੜ ਵਾਂਗ ਹੈ ਤੂੰ ਜੇ ਕੁੱਕੜੀ ਅੰਡਾ ਦੇ ਕੇ ਉੱਡਦੀ ਆ ਤੇ ਕੁੱਕੜੀ ਰੌਲਾ ਪਾਉਂਦੀ ਆ और बकरी बकरा है दादा शेली कट्टा ਹੋਰ ਕਿਹੜੀ ਜਿੱਤੇ ਪਹਾੜੀ ਕਾਂ ਜਿਹੜਾ ਪਹਾੜੇ ਕੌਂ ਰਹਿੰਦੇ ਨਾ ਉਹ ਆਪਣੇ ਦਾ ਏਦਾਂ ਬੋਲਦੇ ਆ ਪਹਾੜੀ ਕਾਂ ਦਾ ਬੋਲਦੇ ਆ ਕਬੂਤਰ ਏਦਾਂ ਬੋਲਦਾ ਘੋੜਾ ਹੋਰ ਜੈਸੇ ਮੇਨ ਰੋਡ ਤੇ ਟਾਂਗਾ ਤੁਰਿਆ ਹੁੰਦਾ ਤੇ ਘੋੜੇ ਦੇ ਪੈਰ ਵੱਜਦੇ ਆ ਮੇਨ ਰੋਡ ਪਰ ਉਹ ਘੋੜੇ ਦੇ ਪੈਰ ਏਦਾਂ ਕਰਦੇ ਆ ਕੁੱਤੇ ਨੂੰ ਰੋਟੀ ਪਾਈ ਕੁੱਤੇ ਰੋਟੀ ਦਵਾ ਪਾ ਰੋਟੀ ਨਹੀਂ ਇਹ ਕੁੱਤੇ ਨੂੰ ਜ਼ਿਆਦਾ ਨਾ ਆਪਾਂ ਲੈ ਕੁੱਤੇ ਦੀਆਂ ਲੈਟਰਿੰਗ ਆਈ ਹੁੰਦੀ ਕੁੱਤਾ ਰੋਂਦਾ ਹੁੰਦਾ ਮੈਨੂੰ ਉਹਨੇ ਲੈਟਰਿੰਗ ਲਈ ਜਾਓ ਤੇ ਕੁੱਤਾ ਪਹਿਲਾਂ ਕਹਿ ਦਿੰਦਾ ਇਹ ਕੁੱਤਾ ਭੌਂਦਾ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਫੇਰ ਬਾਸੀ ਲੈਂਦਾ ਆ ਪਹਿਲਾਂ ਭੌਂਦਾ ਕਈ ਸੰਗਾਂ ਦੀ ਭਾਵੇਂ ਚੇਤਾ ਨਹੀਂ ਰਹਿੰਦਾ